जस पंजाबी देख रहे सारे दर्शकों का जी आया नूं, मैं हाँ तुहाडे नाल हरकीरत सिंह आलूवालिया लैके हाजिर हाँ तुहाडा हरमन प्यारा शो। अज का मुद्दा यूके ते यूरोप दे विच वसदे सारे वीयर्स नूं मेरी तरफों प्यार भरी सत श्री अकाल। दोस्तों वही शो जिदे विच असी गल करदे आ उन्हां मुद्दियां बारे, उन्हां मसलियां बारे जो कि नैशनल ते इंटरनैशनल प्लेटफॉर्म दे उत्ते गंभीर मसले बने हन, और तुसी साडा साथ दिंदे हो और फोन करके तुसी अपनी भी जिहड़ी फीडबैक है, अपने भी जिहड़े विचार ने वो साडे नाल सांझा करदे हो। तो चाहे वह मसले धार्मिक होण, समाजिक होण या फिर पॉलिटिकल मसले होण, लेकिन जिम्मेवारी बन जाती है साडी कि असी तुहाडे सामने उन्हां मुद्दियां नूं लैके आईए जो कि पन्नियां दे विच अखबारां दे विच बहुत ही छोटे आर्टिकल बन के बाहर हो जांदे हन और तुहाडे तक सामने नहीं पहुँचते। और कई मुद्दे अजे भी होंदे हन कि जो कि सोशल मीडिया के उत्ते वायरल तो होंदे हन लेकिन उन्हां दा एक तरफा नज़रिया दिखाया जाता है, दूजा नज़रिया दिखाउण दी शायद जिन्हें वायरल की है वह कोशिश नहीं करता या फिर वह सिर्फ अपनी गल कहना चाहते हैं। लेकिन नहीं, जस ब्रॉडकास्टिंग टीम का टीचा है साड़ी बैकएंड टीम जिहड़ी इस मुद्दे नूं तैयार करती है और असीं तुहाडे सामने लैके आने हैं, जिहड़ी वह रिसर्च करती है, इनवैसटीगेट करती है। साडा यह टीचा रहिंदा है कि असल खबर दे मायने तुहाडे सामने पहुँचन ताकि तुसीं कंकलूजन कढ के, क्योंकि यह शो तुहाडा है, यह शो नूं तुसीं सत्कार दिंदे हो, यह शो जस ब्रॉडकास्टिंग दा बाद दे विच है, साडे व्यूअर्स दा पहला, तो इसी करके असीं तुहाडे कंकलूजनस नूं सब तो उत्ते रख के, सब तो पहला रख के, असी उस तो बाद पैरोकारां दे कन्नां तक और या फिर उस मुतलक अगर कोई लोड़ है तो असी कोशिश करते हैं कि वो उस मुतलक असी रिप्लाई कर सकीए। तो अज जिस विषय बारे मैं गल करन जा रहा वो विषय भी काफ़ी गंभीर है। असी कई दशकों तो एंटरटेनमेंट नाल जुड़े हैं, फिल्मों नाल जुड़े हैं और फिल्म असी वेख के कभी कभार खुश होने, कभी कभार इमोशनल हो जाने और कभी कभार कई फिल्म अजिहा भी होंदिया हन जो कि साडे सेंटीमेंट्स नू भी हर्ट कर दिया हन। और जब मैं सेंटीमेंट्स नू हर्ट करन दी गल करदा तां पुराने समय दे विच फिल्मां चलदियां सीगियां जो कि दिखाउण दी कोशिश करदियां सीगियां कल्चर बारे, रिलीजन बारे, तां डायरेक्टरां वल्लों और जिहड़े प्रोड्यूसर ने कितने ना कितने उन्होंने लगता सीगा कि इस कल्चर बारे और इस रिलीजन बारे लोगों नू पता चल सके। जिवें जिवें समा लंघता गया उवें उवें एंटरटेनमेंट की दुनिया के विच, फिल्मों की दुनिया के विच भी ग्राफिक्स, स्टाइल, टेक्नोलॉजी, ग्लैमर वो भी अपने आप वधन लग पिया। लेकिन जिवें जिवें टेक्नोलॉजी वध रही है, जिवें जिवें ग्लैमर वध रहा फिल्मों के, जिवें जिवें जेकर असी सभ्याचार की गल, मैं अगर इस एंगल नूं सभ्याचार वल मोड़ देवां तां कितें ना कितें सानूं ठेस पहुँचती है, सानूं दुख होंदा कि साडा सभ्याचार है कि और दिखाण की कोशिश की कीती जा रही है। लेकिन अज जिहड़े विषय दे उत्ते असी गल कर रहे हैं वो विशा मैनूं तां लगदा गंभीर है, साडी टीम नूं तां लगदा गंभीर है, लेकिन उहदा कंकलूजन तुसी कढ़णा आप खुद कि तुहानूं लगदा कि यह विशा वाकई गंभीर है कि नहीं। मैं फिल्मों की गल कर रहा सीगा ते हाल फिलहाल दे विच जेकर मैं 15 साल पिछे चले जावां या मैं 2001 तो लैके 2018 तक बॉलीवुड की, पॉलीवुड की कई फिल्मों की गल करां ते कई फिल्मां कॉन्ट्रवर्सी दे विच आईयां हन। कॉन्ट्रवर्सी दे कारण सीगे कि कई धर्मां नूं, कई संस्थावां नूं ऐ लग्या कि साडे सेंटीमेंट्स नूं हर्ट कर दियां हन। हाल फिलहाल दे विच बहुत कॉन्ट्रवर्सी हुई मूवी पद्मावती नूं लैके भारत दे विच, ते राजपूत करणी सेना दे लोकां ने इस मुतलक रोज़ मुजाहरे किए सड़कां दे उत्ते। उन्होंने कहा कि जी नहीं जी, असीं इस फिल्म नूं नहीं लगन देवांगे सिल्वर स्क्रीन दे उत्ते। लेकिन सवाल इत्थे इह बणदा है कि कलाकार सिर्फ अपनी कला दिखाउण दे लई सिल्वर स्क्रीन दे उत्ते आउंदा या फिर उन्हूं पता हुंदा है कि जेकर वह यह करैक्टर निभाएगा तो किसी के सेंटीमेंट्स नूं हट कर सकदा, या फिर डायरेक्टर जिहड़ी फिल्म नूं डायरैक्ट करता है कि उन्हूं पता हुंदा है कि अगर मैं यह फिल्म दे विच यह सीन दिखाऊंगा या दर्शाउण की कोशिश करांगा तो कितें ना कितें मतभेद पैदा हो सकते हैं, किसी के सेंटीमेंट्स हर्ट हो सकते हैं। लेकिन जब असी अपने
ਰਿਲੀਜਨ ਦੀ ਗੱਲ ਕਰਦੇ ਹਾਂ ਜੇ ਤਾਂ ਅਸੀਂ ਸਿੱਖ ਕੌਮ ਦੀ ਗੱਲ ਕਰਦੇ ਹਾਂ ਤਾਂ ਹਿਦਾਇਤਾਂ ਹੈਗੀਆਂ ਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਨੂੰ ਕਰੈਕਟਰ ਰੂਪ ਰਾਹੀਂ ਨਹੀਂ ਦਿਖਾ ਸਕਦੇ, ਜਿਸ ਕਰਕੇ ਕਈ ਡਾਇਰੈਕਟਰਸ ਔਰ ਪ੍ਰੋਡਿਊਸਰ ਇਸ ਗੱਲ ਦੀ ਕੋਸ਼ਿਸ਼ ਕਰਦੇ ਹਨ। ਲੇਕਿਨ ਕਈ ਫਿਲਮਾਂ ਅਜਿਹੀਆਂ ਵੀ ਹਨ ਜਿਨ੍ਹਾਂ ਦੇ ਵਿੱਚ ਕਰੈਕਟਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲ ਫਿਲਹਾਲ ਦੇ ਵਿੱਚ ਮੈਂ ਐਗਜ਼ਾਮਪਲ ਦਊਂਗਾ ਨਾਨਕ ਸ਼ਾਹ ਫਕੀਰ। ਆਹ ਤਾਂ ਉਹ ਫਿਲਮਾਂ ਹੋ ਗਈਆਂ ਜਿਸ ਵਿੱਚ ਅਸੀਂ ਆਪਣੇ ਗੁਰੂ ਸਾਹਿਬਾਨਾਂ ਨੂੰ ਕਰੈਕਟਰ ਜਾਂ ਉਹਨਾਂ ਦਾ ਰੂਪ ਜਿਹੜਾ, ਉਹਨਾਂ ਦਾ ਸਰੂਪ ਜਿਹੜਾ, ਉਹ ਅਸੀਂ ਕਿਸੇ ਵੀ ਮਨੁੱਖੀ ਜੀਵਨ ਦੇ ਵਿੱਚ ਜਾਂ ਫਿਰ ਜਿਹੜਾ ਮਨੁੱਖ ਇਸ ਟਾਈਮ ਜੀ ਰਿਹਾ ਪ੍ਰੈਕਟੀਕਲ ਲਾਈਫ ਦੇ ਵਿੱਚ ਹੈ, ਹੋਣ ਦੇ ਵਿੱਚ ਉਸਨੂੰ ਅਸੀਂ ਨਹੀਂ ਦਿਖਾ ਸਕਦੇ, ਨਾ ਹੀ ਅਸੀਂ ਉਹਨੂੰ ਦਰਸਾ ਸਕਦੇ ਹਾਂ ਸਿਲਵਰ ਸਕਰੀਨ ਦੇ ਉੱਤੇ। ਫਿਲਮ ਮੈਨੂੰ ਇੱਕ ਯਾਦ ਹੈ ਅਕਸ਼ੇ ਕੁਮਾਰ ਦੀ ਸਿੰਘ ਇਜ਼ ਕਿੰਗ, ਜਿਸ ਵਿੱਚ ਅਕਸ਼ੇ ਕੁਮਾਰ ਨੇ ਇੱਕ ਸਿੰਘ ਦਾ ਕਿਰਦਾਰ ਨਿਭਾਇਆ ਸੀਗਾ। ਜੇਕਰ ਮੈਂ ਸਿੰਘ ਦੀ ਗੱਲ ਕਰਦਾ ਤਾਂ ਕਿਤੇ ਨਾ ਕਿਤੇ ਸਾਡੇ ਜ਼ਿਹਨ ਦੇ ਵਿੱਚ ਟਰਬਨ ਆ ਜਾਂਦੀ ਹੈ, ਸਾਡੇ ਜ਼ਿਹਨ ਦੇ ਵਿੱਚ ਬੀਅਡ ਆ ਜਾਂਦੀ ਹੈ, ਸਾਡੇ ਜ਼ਿਹਨ ਦੇ ਵਿੱਚ ਇੱਕ ਸਿੰਘ ਦਾ ਰੂਪ, ਸਿੱਖ ਹੀ ਸਰੂਪ ਸਾਹਮਣੇ ਆ ਜਾਂਦਾ। ਤਾਂ ਸਿੰਘ ਇਜ਼ ਕਿੰਗ ਨੂੰ ਲੈ ਕੇ ਵੀ ਕੰਟਰੋਵਰਸੀ ਹੋਈ ਸੀ ਕਿ ਉਹਦੇ ਵਿੱਚ ਅਕਸ਼ੇ ਕੁਮਾਰ ਨੇ ਆਪਣੀ ਬੀਅਡ ਨੂੰ ਬੜੇ ਇਸ ਤਰੀਕੇ ਨਾਲ ਕੱਟ ਕੀਤਾ ਹੋਇਆ ਸੀਗਾ, ਲੱਗਦਾ ਸੀਗਾ ਕਿ ਇਟ ਇਜ਼ ਅ ਲਾਈਕ ਯੂ ਨੋ ਆਰਟੀਫਿਸ਼ਲ ਬੀਅਡ ਐਂਡ ਹੀ ਇਜ਼ ਹੈਵਿੰਗ ਅ ਟਰਬਨ ਔਨ ਹਿਸ ਫੇਸ ਔਨ ਹਿਸ ਹੈਡ। ਤਾਂ ਉਹ ਧਾਰਮਿਕ ਸੰਸਥਾਵਾਂ ਨੇ ਉਸ 'ਤੇ ਆਪਣਾ ਇਤਰਾਜ਼ ਜਤਾਇਆ ਸੀਗਾ ਕਿ ਇਹ ਸਿੰਘ ਨਹੀਂ ਹੋ ਸਕਦਾ, ਗੁਰੂ ਦਾ ਸਿੰਘ ਉਹ ਹੁੰਦਾ ਕਿ ਜੋ ਕਿ ਪੂਰੇ ਸਰੂਪ ਦੇ ਵਿੱਚ ਆ। ਲੇਕਿਨ ਕਈ ਲੋਕਾਂ ਨੇ ਇਸ ਗੱਲ ਨੂੰ ਨਹੀਂ ਮੰਨਿਆ, ਉਹਨਾਂ ਨੇ ਕਿਹਾ ਕਿ ਐਂਡ ਆਫ ਦਾ ਡੇ ਇਹ ਤਾਂ ਸਾਡੀ ਕੌਮ ਦਾ ਹੀ ਗੁਣਗਾਨ ਹੋ ਰਿਹਾ ਇਸ ਫਿਲਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ, ਅਕਸ਼ੇ ਕੁਮਾਰ ਸਿੰਘਾਂ ਨੂੰ ਕਿੰਗ ਦਰਸਾਉਣਾ ਚਾਹੁੰਦੇ ਹਨ ਕਿ ਜਿਹੜੇ ਸਿੰਘ ਨੇ ਉਹ ਕਿੰਗ ਨੇ। ਲੇਕਿਨ ਧਾਰਮਿਕ ਸੰਸਥਾਵਾਂ ਨੇ ਕਿਹਾ ਕਿ ਨਹੀਂ, ਅਸੀਂ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਸਿੰਘ ਦਿਖਾਉਣਾ ਚਾਹੁੰਦੇ ਹੋ ਤਾਂ ਉਹ ਪੂਰਨ ਸਰੂਪ ਦੇ ਵਿੱਚ ਹੋਵੇ, ਪੂਰੇ ਸਰੂਪ ਦੇ ਵਿੱਚ ਹੋਵੇ। ਔਰ ਸਿੱਖ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਆਪਣੀ ਯੂਨੀਫਾਰਮ ਦੇ ਵਿੱਚ ਹੋਵੇ, ਯਾਨੀ ਕਿ ਦਸਤਾਰ ਦੇ ਵਿੱਚ ਹੋਵੇ ਅਤੇ ਨਾਲ ਉਹਦਾ ਦਾੜੀ ਵੀ ਹੋਣੀ ਚਾਹੀਦੀ, ਉਹਦੀ ਬੀਅਡ ਵੀ ਹੋਣੀ ਚਾਹੀਦੀ ਆ, ਤਾਂ ਲੱਗੇ ਕਿ ਵਾਕਈ ਹੈ ਗੁਰੂ ਦਾ ਸਿੰਘ ਆ। ਆਹ ਤਾਂ ਹੋ ਗਈ ਸਿੰਘ ਦੀ ਗੱਲ। ਲੇਕਿਨ ਜਦ ਮੈਂ ਕੌਰ ਦੀ ਗੱਲ ਕਰਦਾ ਤਾਂ ਫਿਰ ਅਸੀਂ ਅਗਰ ਕਿਸੇ ਨੂੰ ਕਰੈਕਟਰ ਦਿੰਦੇ ਹਾਂ ਕੌਰ ਦਾ ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਆਉਂਦਾ? ਅੱਜ ਇਹੀ ਕੰਕਲੂਜਨ ਤੁਸੀਂ ਮੈਨੂੰ ਕੱਢਣਾ। ਮੈਂ ਦੱਸਾਂਗਾ ਕਿ ਮੁੱਦਾ ਕੀ ਹੈ, ਉਸ ਪਾਸੇ ਵੀ ਮੈਂ ਆ ਰਿਹਾ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਈ ਫਿਲਮਾਂ ਹੋਈਆਂ ਹਨ ਜਿਨ੍ਹਾਂ ਨੇ ਕੰਟਰੋਵਰਸੀ ਕ੍ਰੀਏਟ ਕੀਤੀ ਹੈ। ਹਾਲ ਫਿਲਹਾਲ ਦੇ ਵਿੱਚ ਡਿਸ਼ੂ ਪਿਕਚਰ ਇੱਕ ਰਿਲੀਜ਼ ਹੋਈ ਸੀਗੀ ਜਿਹਦੇ ਵਿੱਚ ਜੈਕਲਿਨ ਫਰਨੈਂਡਿਸ ਨੇ ਕਿਰਪਾਨ ਪਹਿਨ ਕੇ ਇੱਕ ਸੀਨ ਨਿਭਾਇਆ ਸੀਗਾ। ਉਸ ਤੋਂ ਬਾਅਦ ਜਦ ਸਿੱਖ ਸੰਸਥਾਵਾਂ ਨੇ ਇਸ ਮੁਤਲਕ ਆਪਣੀ ਇਤਰਾਜ਼ ਜਤਾਇਆ ਤਾਂ ਉਸ ਸੀਨ ਨੂੰ ਕੱਟ ਕਰ ਦਿੱਤਾ ਗਿਆ। ਡਾਇਰੈਕਟਰ ਨੇ ਮਾਫ਼ੀ ਵੀ ਮੰਗੀ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਕਿਰਪਾਨ ਪਹਿਨ ਕੇ ਅਜਿਹਾ ਸੀਨ ਨਹੀਂ ਕਰਵਾਉਣਾ ਚਾਹੀਦਾ ਸੀਗਾ। ਲੇਕਿਨ ਇੱਕ ਸੀਨ ਹੋਰ ਵੀ ਮੈਨੂੰ ਯਾਦ ਹੈਗਾ, ਇੱਕ ਹਾਲ ਫਿਲਹਾਲ ਦੇ ਵਿੱਚ ਫੈਸ਼ਨ ਸ਼ੋਅ ਹੋਇਆ ਸੀਗਾ ਜਿਸ ਵਿੱਚ ਇੱਕ ਮਾਡਲ ਨੇ ਦਸਤਾਰ ਪਹਿਨ ਕੇ ਰੈਂਪ ਵਾਕ ਕੀਤੀ ਸੀਗੀ। ਉਸ ਤੋਂ ਬਾਅਦ ਜਦ ਸਿੱਖ ਔਰਗਨਾਈਜੇਸ਼ਨਾਂ ਨੇ, ਸਿੱਖ ਜਮਾਤਾਂ ਨੇ ਇਸ ਮੁਤਲਕ ਕਾਰਵਾਈ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਆਪਣਾ ਇਤਰਾਜ਼ ਜਤਾਇਆ। ਤਾਂ ਉਸ ਮਾਡਲ ਨੇ ਔਰ ਉਸ ਮਾਡਲ ਦੇ ਜਿਹੜੇ ਪ੍ਰਮੋਟਰ ਸੀਗੇ, ਸਪੋਂਸਰ ਸੀਗੇ, ਉਹਨਾਂ ਨੇ ਵੀ ਮਾਫ਼ੀ ਮੰਗੀ ਸੀਗੀ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਸੀਗਾ। ਲੇਕਿਨ ਜੇ ਮੈਂ ਕਹਾਂ ਕਿ ਇੱਕ ਕੌਰ ਨੂੰ ਇੱਕ ਕਰੈਕਟਰ ਨਿਭਾਉਣ ਲਈ ਅਸੀਂ ਕਹਿੰਦੇ ਹਾਂ ਔਰ ਫਿਲਮ ਦਾ ਟਾਈਟਲ ਵੀ ਹੈ ਕੌਰ, ਇੱਕ ਫਿਲਮ ਹਾਲ ਫਿਲਹਾਲ ਦੇ ਵਿੱਚ ਆਈ ਸੀਗੀ ਹਾਰਡ ਕੌਰ, ਹਾਰਡ ਕੌਰ ਮੂਵੀ ਦੇ ਵਿੱਚ 5 ਕੌਰਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਔਰ ਉਹਨਾਂ ਦੀ ਨਿੱਜੀ ਜ਼ਿੰਦਗੀ, ਉਹਨਾਂ ਦੀ ਪਰਸਨਲ ਜ਼ਿੰਦਗੀ ਔਰ ਉਹਨਾਂ ਦੀ ਸੋਸ਼ਲ ਲਾਈਫ, ਉਹਨਾਂ ਦੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਕਿਸ ਤਰੀਕੇ ਨਾਲ ਅਪ ਐਂਡ ਡਾਊਨਸ ਆਉਂਦੇ ਹੈ ਉਹ ਉਸ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਅਤੇ ਦਰਸ਼ਕਾਂ ਨੇ ਉਹਨੂੰ ਸਰਾਇਆ ਵੀ, ਕਿਉਂਕਿ ਐਂਡ ਆਫ ਦਾ ਡੇ ਜਦ ਅਸੀਂ ਕੌਰ ਦੀ ਗੱਲ ਕਰਦੇ ਹਾਂ ਤਾਂ ਉਹ ਕੌਰਾਂ ਸੀਗੀਆਂ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਅਪ ਐਂਡ ਡਾਊਨਸ ਨੂੰ ਵੇਖਿਆ ਅਤੇ ਲੋਕਾਂ ਨੇ ਉਸ ਫਿਲਮ ਦੀ ਸ਼ਲਾਘਾ ਕੀਤੀ। ਲੇਕਿਨ ਮੈਂ ਕਹਾਂ ਕਿ ਇੱਕ ਫਿਲਮ ਕੌਰ ਹੋਰ ਆ ਰਹੀ ਹੈ, ਉਹ ਕੰਟਰੋਵਰਸੀ ਦੇ ਵਿੱਚ ਪੈ ਚੁੱਕੀ ਹੈ, ਤਾਂ ਤੁਸੀਂ ਕਹੋਗੇ ਕਿ ਉਹ ਕਿਹੜੀ ਫਿਲਮ ਹੈ? ਦੱਸ ਰਿਹਾ, ਮੈਂ ਦੱਸਾਂਗਾ ਤੁਹਾਨੂੰ, ਜ਼ਰੂਰ ਦੱਸਾਂਗਾ ਕਿ ਆਖਿਰਕਾਰ ਉਹ ਫਿਲਮ ਕਿਹੜੀ ਹੈ। ਲੇਕਿਨ ਇਸ ਫਿਲਮ ਨੇ ਕੰਟਰੋਵਰਸੀ ਆਲ ਓਵਰ ਇੰਡੀਆ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੱਸਦੇ ਸਾਡੇ ਭਾਰਤੀਏ, ਸਾਡੇ ਪੰਜਾਬੀ ਸਰੋਤਿਆਂ ਨੂੰ, ਸਾਡੇ ਪੰਜਾਬੀ ਦਰਸ਼ਕਾਂ ਨੂੰ, ਸਾਡੇ ਕੌਮ ਦੇ ਜਥੇਬੰਦੀਆਂ ਨੂੰ ਅਤੇ ਨਾਲ ਹੀ ਸਾਡੇ ਵਸਨੀਕਾਂ ਨੂੰ ਜੋ ਕਿ ਭਾਰਤ ਦੇ ਵਿੱਚ ਵੱਸਦੇ ਹਨ, ਜੋ ਕਿ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਵੱਸਦੇ ਹਨ, ਉਹਨਾਂ ਨੂੰ ਕਿਤੇ ਨਾ ਕਿਤੇ
ਹੁਣ ਕੌਂਟਰਵਰਸੀ ਦੇ ਵਿੱਚ ਇਸ ਫਿਲਮ ਨੂੰ ਕ੍ਰੀਏਟ ਕਰ ਦਿੱਤਾ ਗਿਆ। ਕੌਂਟਰਵਰਸੀ ਕੀ ਹੈ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ ਕਿ ਕਿਹੜੀ ਫਿਲਮ ਕੌਰ ਦੇ ਨਾਂ ਤੋਂ ਆ ਰਹੀ ਹੈ ਔਰ ਉਸ ਦੇ ਪਿੱਛੇ ਕੀ ਕੌਂਟਰਵਰਸੀ ਹੈ ਔਰ ਧਾਰਮਿਕ ਸੰਸਥਾਵਾਂ ਨੇ ਆਪਣੀ ਆਵਾਜ਼ ਉਠਾਉਣੀ ਇਸ ਫਿਲਮ ਦੇ ਉੱਤੇ, ਇਸ ਬਾਇਓਪਿਕ ਦੇ ਉੱਤੇ ਸ਼ੁਰੂ ਕਰ ਦਿੱਤੀ ਆ। ਇੱਕ ਸਾਡੀ ਹੀ ਕਮਿਊਨਿਟੀ ਦੀ ਐਕਟਰੈਸ ਹੈ ਜਿਹਨੇ ਆਲ ਓਵਰ ਵਰਲਡ ਦੇ ਵਿੱਚ ਐਕਟਿੰਗ ਦੇ ਸਦਕੇ, ਆਪਣੇ ਕਾਬਲੀਅਤ ਦੇ ਸਦਕੇ ਆਲ ਓਵਰ ਵਰਲਡ ਦੇ ਵਿੱਚ ਆਪਣਾ ਨਾਂ ਤਾਂ ਚਮਕਾਇਆ, ਲੇਕਿਨ ਹੁਣ ਕਿਤੇ ਨਾ ਕਿਤੇ ਇਸ ਬਾਇਓਪਿਕ ਦੀ ਨਿਖੇਧੀ ਕਰਦੇ ਹੋਏ ਸਾਡਾ ਸਮਾਜ ਵੀ, ਸਾਡੇ ਧਾਰਮਿਕ ਸੰਸਥਾਵਾਂ ਵੀ, ਸਾਡੇ ਵੱਖ ਵੱਖ ਸੰਸਥਾਵਾਂ ਦੇ ਪੈਰੋਕਾਰ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹ ਕਹਿੰਦੇ ਹਨ ਕਿ ਠੀਕ ਹੈ ਭਾਵੇਂ ਇਹ ਕੁੜੀ ਪੰਜਾਬਣ ਹੈ, ਭਾਵੇਂ ਇਹ ਕੁੜੀ ਨੇ ਵਿਦੇਸ਼ਾਂ ਦੇ ਵਿੱਚ, ਦੇਸ਼ਾਂ ਦੇ ਵਿੱਚ, ਭਾਰਤ ਦੇ ਵਿੱਚ ਆਪਣਾ ਨਾਂ ਕਮਾਇਆ, ਲੇਕਿਨ ਇਸ ਦੀ ਬਾਇਓਪਿਕ ਦੇ ਪਿੱਛੇ ਕੌਰ ਨਹੀਂ ਲੱਗਣਾ ਚਾਹੀਦਾ। ਘਬਰਾਉਣਾ, ਦੱਸਾਂਗਾ ਕੌਣ ਹੈ ਕੌਰ, ਲੇਕਿਨ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ ਗੱਲ ਕਰਾਂਗੇ ਇਸ ਬਾਇਓਪਿਕ ਬਾਰੇ, ਇਸ ਕੌਂਟਰਵਰਸੀ ਬਾਰੇ। ਆ ਰਹੇ ਹਾਂ ਬ੍ਰੇਕ ਤੋਂ ਬਾਅਦ।